किसान वीरो राम राम सत श्री अकाल नमस्कार सारे किसान भरावां दा ट्रैक्टर सैंड खेती टैक यूट्यूब चैनल एंड फेसबुक पेज ते मोस्ट वेलकम है। तो मैं आशा करदा कि सारे किसान भी ठीक ठाक वधिया होणगे। तो जो आपां तुहानूं अज ट्रैक्टर दिखा रहे हैं ये दिखा रहे हैं किसान वीरो आइशर 557 फाइव स्टार 12+3 क्रीपर गेयर टू स्पीड है लो हाई लेकिन क्रीपर गेयर दिता नाल एल लीवर है क्रीपर गेयर का क्रीपर गेयर जिदा वे नहीं कह सकते सुपर सीटर लिए काम आता वो है यदि जी क्रीपर गेयर चाल है सब तो घट लगभग कोई 800 मीटर है प्रति घंटा मीनिंग एक घंटे एक किलोमीटर भी नहीं चलता है क्रीपर गेयर नाल ठीक है। बाकी ये पार्किंग ब्रेक वाला लीवर वगैरह तो टू स्पीड है क्वाडरा ड्राइव के नाल हाइड्रोलिक का पंप है लिफ्ट का एक एक पावर स्टेयरिंग का देखो 16-9-28 के बैक टायर है ये ते डबल डी डी बाल है डिस्ट्रीब्यूटर वाले पिछे ये देख लो ते ए लीवर है अगजूलरी बाल वाला लीवर है क्वाड्रा ड्राइव ट्यूबा काफ़ी हैवी है ट्रैक्टर च मोबाइल चार्जर ली जगह दी दी ये भी काफ़ी हैवी है सिस्टम देख लो तीन सिलेंडर इंजन है ये भी तो बोश दा इनलाइन पंप है टू स्पीड है देख लो लो हाई च यदा पीटीओ वाला लीवर है ये मोबाइल चार्जर है किसान मेरे ख्याल में हाँ 12 वोल्ट का मोबाइल चार्जर है ये तो उपरों दिखा दें तो टूल बॉक्स वगैरह तो 55 HP का किसान वीरो ऐसा किसान वीरो ये सिलेंसर है जरा काफ़ी चौड़ा तो शो तो बाहर वाली साइड का सिलेंसर है ट्रैक्टर का देख लो भाई जी की कितनी सीसी है इंजन की 3300 सीसी का इंजन है किसान वीरो क्यूबिक कैपेसिटी इस ट्रैक्टर की बाकी इन होर भी मॉडल है कुछ किसान वीरो ये इनका 485 मॉडल है एयरकूल्ड सब तो कामयाब ट्रैक्टर है 45 HP च ये 551 है एक ये 557 ही एक 333 है सेंटर गेयर च भी आता 333 साइड गेयर च भी आता पावर स्टेयरिंग भी आता है मकैनिकल स्टेयरिंग वाला ये 557 फाइव स्टार जिहड़ा दिखाया क्रीपर गेयर है 333 तो 750 होर भाई जी ये बारे थोड़ी जानकारी दे दो इस ट्रैक्टर बारे तुम किसान वीरो कंपनी तो अपने नाल बाई आए हैं तो बाई ना पहले अपना इंट्रोडक्शन वगैरह देने नाम वगैरह एरिया दसनगे फिर ये बारे जी कोई खास स्पेसिफिकेशन है ना दूजे ट्रैक्टर नालों जो इन अलग बना दी भी दस देंगे। हाँ जी भाजी अज अपना PDF मेले के जोड़ा अपना आइशर का स्टोर लगे हुआ ये आप दो मॉडल डिस्प्ले के लाए हुए 333 और 557 थ्री स्पीड तो आप 357 थ्री स्पीड बारे आप रिव्यू करते हैं
जिहड़ा अपना 555 आ ते 55 एचपी दा अपना इंजन है जिहड़ा 55 हॉर्स पावर दा ट्रैक्टर आ ते 3300 सीसी दा वाटर कूलर जिहड़ा इंजन आउंदा है ते आपां स्टे पावर जिहड़ा स्टीयरिंग दी गल करदे आ तां पावर स्टीयरिंग आ डबल एक्टिव पावर स्टीयरिंग आ ਤਾਂ 555 ਜਿਹੜਾ 12+3 ਕ੍ਰਿਪਰ ਆ ਹੁਣ ਕੰਪਨੀ ਨੇ ਲਾਂਚ ਕੀਤਾ ਜੀ ਇਹ ਤਾਂ ਇਹਦੇ ਵਿੱਚ ਜਿਹੜਾ 3 ਸਪੀਡ ਹਾਈ ਨੂੰ ਮੀਡੀਅਮ ਆ ਜਾਂਦਾ ਹੈ ਜਿੱਦਾਂ ਆਪਾਂ ਹੈਪੀ ਸੀਡਰ ਚਲਾਉਣਾ ਜਾਂ ਸੁਪਰ ਸੀਡਰ ਚਲਾਉਣਾ ਆ ਜਾਂ ਲੇਜ਼ਰ ਲੇਵਲ ਚਲਾਉਣਾ ਆਲ ਰਾਊਂਡਰ ਕੁਛ ਵੀ ਕੰਮ ਕਰਨਾ ਆ ਤਾਂ ਉਸ ਤੋਂ ਬਾਅਦ ਜਿਹੜਾ ਇਹਦਾ ਇਹਦਾ ਗੇਅਰ ਲੱਗਿਆ ਹੋਇਆ ਸਾਈਡ 'ਤੇ ਸੈਪਰੇਟ ਲੱਗਿਆ ਹੋਇਆ ਹੈ ਕ੍ਰਿਪਰ ਵਾਲਾ ਹਾਂ ਕ੍ਰਿਪਰ ਵਾਲਾ ਇਹ ਆਪਾਂ ਲੋਅ ਪਾਵਾਂਗੇ ਤਾਂ ਉਸ ਤੋਂ ਬਾਅਦ ਆਪਾਂ ਪਹਿਲੇ ਦੂਜੇ ਤੀਜੇ ਚੌਥੇ ਅਤੇ ਰਿਵਰਸ ਗੇਅਰ ਦੀ ਆਪਾਂ ਸਪੀਡ ਤੇ ਭਾਅ ਜੀ ਇੱਕ ਗੱਲ ਦੱਸ ਦਿਓ ਜਿੱਦਾਂ ਤੁਸੀਂ ਦੱਸਿਆ ਵੀ ਵਾਟਰ ਕੂਲਡ ਹੈ ਕੀ ਇਹ 557 ਏਅਰ ਕੂਲਡ 'ਚ ਵੀ ਆਉਂਦਾ ਨਹੀਂ ਨਹੀਂ ਇਹ ਏਅਰ ਕੂਲਡ 'ਚ ਨਹੀਂ ਆਉਂਦਾ ਇਹ ਵਾਟਰ ਕੂਲਡ 'ਚ ਹੀ ਆਉਂਦਾ ਜਿਹੜੇ 585 ਜਿਹੜਾ ਏਅਰ ਕੂਲਡ 'ਚ ਆਉਂਦਾ ਹੈ ਇੱਕ 548 ਏਅਰ ਕੂਲਡ 'ਚ ਆਉਂਦਾ ਅਤੇ ਇੱਕ 333 ਵੀ ਆਉਂਦਾ 333 ਵਾਟਰ ਕੂਲਡ 'ਚ ਹੀ ਆਉਂਦਾ ਅੱਛਾ ਦੋ ਹੀ ਮਾਡਲ ਹੈ ਨਾ ਜਿਹੜੇ ਏਅਰ ਕੂਲਡ 'ਚ ਆਈ ਚੱਲਦੇ ਕੂਲਡ ਵਿੱਚ ਐਕਚੁਅਲੀ 241 ਵੀ ਆਉਂਦਾ ਆ 242 ਵੀ ਆਉਂਦਾ ਅੱਛਾ ਉਹ 268 ਵੀ ਆਉਂਦਾ ਆ ਅੱਛਾ 368 585 ਵੀ ਆਉਂਦਾ ਔਰ 548 ਵੀ ਆਉਂਦਾ ਮੀਨਿੰਗ 5-6 ਮਾਡਲ ਹੈਗੇ ਆ ਹਾਂ ਇਹ ਵਿੱਚ ਏਅਰ ਕੂਲਡ ਵਿੱਚ ਆਉਂਦੇ ਆ ਠੀਕ ਹੈ ਕਿਸਾਨ ਵੀਰੋ ਤੁਸੀਂ ਸੁਣ ਲਿਆ ਜਿਹੜੇ ਏਅਰ ਕੂਲਡ 'ਚ ਆਉਂਦੇ ਆ ਕਿ ਕਿਸਾਨ ਵੀਰਾਂ ਦੇ ਕਮੈਂਟ ਆਉਂਦੇ ਕਿ ਭਈ ਆਈਸ਼ਰ ਦੇ ਕਿਹੜੇ ਮਾਡਲ ਆ ਜਿਹੜੇ ਕੱਲੇ ਏਅਰ ਕੂਲਡ 'ਚ ਆਉਂਦੇ ਆ ਤੇ ਦੱਸਤਾ ਤੁਹਾਨੂੰ ਤੇ ਨਾਲ ਕਈ ਮਾਡਲ ਆਏ ਹੈ ਜਿਹੜੇ ਦੋਨਾਂ 'ਚ ਆਉਂਦੇ ਆ ਵਾਟਰ ਕੂਲਡ ਏਅਰ ਕੂਲਡ ਕਈ ਕੱਲੇ ਏਅਰ ਕੂਲਡ ਕਈ ਕੱਲੇ ਵਾਟਰ ਕੂਲਡ ਹਾਂਜੀ ਤੇ ਹੋਰ ਭਾਜੀ ਦੇ ਬੈ ਕਿਸੇ ਬਾਰੇ ਬਾਕੀ ਆਪਾਂ ਇਹਦੀ ਪੀਟੀਓ ਦੇ ਬਾਰੇ ਗੱਲ ਕਰਦੇ ਹਾਂ ਜਿਹੜੀ ਇਹਦੇ ਵਿੱਚ ਪੀਟੀਓ ਆ ਉਹ ਇੱਕ ਤਾਂ ਰਿਵਰਸ ਪੀਟੀਓ ਆਊਗੀ ਔਰ ਪਲੱਸ ਗਰਾਊਂਡ ਸਪੀਡ ਪੀਟੀਓ ਆਊਗੀ ਔਰ ਬਾਕੀ ਰੈਗੂਲਰ ਜੋ 540 ਸਪੀਡ ਆਪਾਂ ਨੂੰ ਮਿਲੂਗੀ ਇਹਦੇ ਵਿੱਚ ਔਰ ਉਸ ਤੋਂ ਬਾਅਦ ਆਪਣੇ ਕੋਲ ਇਹ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ ਤਾਂ ਲਿਫਟ ਦੀ ਗੱਲ ਕਰਦੇ ਹਾਂ ਤਾਂ 2000 ਕੇਜੀ ਦੀ ਲਿਫਟ ਦੀ ਕੈਪੈਸਿਟੀ ਆ ਬਾਕੀ 3-point ਲਿੰਕ ਦਿੱਤੀ ਹੋਈ ਆ ਅਤੇ ਉਸ ਤੋਂ ਬਾਅਦ ਇਹ ਜਿਹੜਾ ਸੀਟ ਦੀ ਆਪਾਂ ਗੱਲ ਕਰੀ ਤਾਂ ਐਡਜਸਟੇਬਲ ਸੀਟ ਆ ਜਿਹੜਾ ਪਿੱਛੇ ਵਾਲਾ ਹਿੱਸਾ ਆ ਕੋਈ EPI ਸਿਸਟਮ ਆ ਅੱਛਾ EPI ਕਹਿ ਸਕਦੇ ਹੋ ਠੀਕ ਹੈ ਠੀਕ ਹੈ ਹਾਂਜੀ ਭਾਈ ਹੋ ਗਿਆ ਬਹੁਤਾ ਆ ਜੋ ਮਾੜਾ ਜਿਹਾ ਇੰਜਨ ਦੇ ਬਾਰੇ ਦੱਸ ਦਿਓ ਇੰਜਨ ਦੇ ਬਾਰੇ ਤਾਂ ਦੱਸਤਾ ਨਾ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਪਲੇਟਫਾਰਮ ਦੀ ਆਪਾਂ ਗੱਲ ਕਰੀਏ ਤਾਂ ਡੀ ਪਲੇਟਫਾਰਮ ਦਿੱਤਾ ਹੋਇਆ ਜਿਵੇਂ ਆਪਣਾ ਜੋ ਡਰਾਈਵਰ ਆ ਆਰਾਮ ਨਾਲ 7-8 ਘੰਟੇ ਬੈਠ ਕੇ ਵਧੀਆ ਕੰਮ ਕਰ ਸਕਦਾ ਹੈ ਅਤੇ ਉਸ ਤੋਂ ਬਾਅਦ ਇਹ ਡਬਲ ਕਲੱਚ ਦਿੱਤਾ ਹੋਇਆ ਆ ਵਾਟਰ ਸਪਰੇਡ ਫਿਲਟਰ ਦਿੱਤਾ ਹੋਇਆ ਆਪਾਂ ਫਿਊਲ ਟੈਂਕ ਦੀ ਗੱਲ ਕਰੀਏ ਤਾਂ ਫਿਊਲ ਟੈਂਕ 45 ਲੀਟਰ ਦਾ ਇਹਦਾ ਫਿਊਲ ਟੈਂਕ ਦਿੱਤਾ ਹੋਇਆ ਆ ਬਾਕੀ ਜਿਹੜਾ ਡਿਜੀਟਲ ਜਿਹੜਾ ਮੀਟਰ ਆ ਇਹਦਾ ਜਿਹੜਾ ਮੀਟਰ ਵੀ ਆ ਉਹ ਡਿਜੀਟਲ ਮੀਟਰ ਦਿੱਤਾ ਹੋਇਆ ਆ ਐਡਜਸਟੇਬਲ ਸੀਟ ਆ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਸੀਟ ਨੂੰ ਐਡਜਸਟ ਕਰ ਸਕਦੇ ਹੋ ਠੀਕ ਹੈ ਜੀ ਆਹ ਦੇਖ ਲਓ ਕਿਸਾਨ ਤੇ ਭਾਅ ਜੀ ਜਿਹੜਾ ਜਿੱਦਾਂ 55 HP ਦਾ ਜੇ ਟਰਬੋ ਆਉਂਦੀ ਆ ਨਹੀਂ ਨਹੀਂ ਇਹ ਵਿਦਆਊਟ ਟਰਬੋ ਹੋ ਗਈ ਵਿਦਆਊਟ EGR ਅੱਛਾ ਸਿੰਪਲ ਨੈਚੁਰਲ ਸਪਰੇਟਿਡ ਆ ਠੀਕ ਆ ਠੀਕ ਆ ਇਨਲਾਈਨ ਪੰਪ ਸਭ ਤੋਂ ਵਧੀਆ ਕਿਸਾਨ ਵੀਰੋ ਜਿਹੜੇ ਮੈਨੂੰ ਲੱਗਦੇ ਆ ਟਰੈਕਟਰ ਭਾਅ ਜੀ ਬਹੁਤ ਬਹੁਤ ਮਿਹਰਬਾਨੀ ਜਾਣਕਾਰੀ ਦੇਣ ਲਈ ਠੀਕ ਆ ਸਭ ਤੋਂ ਵਧੀਆ ਜਿਹੜੇ ਕਿਸਾਨ ਵੀਰੋ ਮੈਨੂੰ ਲੱਗਦੇ ਹੈ ਨਾ ਉਹ ਮੈਨੂੰ ਲੱਗਦੇ ਨੈਚੁਰਲ ਸਪਰੇਟਿਡ ਇੰਜਨ ਆ ਜਿਹੜੇ ਬਿਲਕੁਲ ਸਿੰਪਲ ਹੁੰਦੇ ਆ ਨਾ EGR ਨਾ ਟਰਬੋ ਮੈਨੂੰ ਉਹ ਲੱਗਦੇ ਆ ਔਰ ਉਹਦੀ ਆਵਾਜ਼ ਹੀ ਵੱਖਰੀ ਹੁੰਦੀ ਟਰੈਕਟਰਾਂ ਦੀ ਬਾਕੀ ਠੀਕ ਆ ਉਹ ਵੀ ਆਪਣੀ ਆਪਣੀ ਪਸੰਦ ਆ ਠੀਕ ਆ ਕਿਸਾਨ ਵੀਰੋ ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਦੇ ਨਾਲ ਅਤੇ ਜੇ ਰੇਟ ਦੀ ਗੱਲ ਕਰੀਏ ਤਾਂ ਲਗਭਗ 8.5 ਲੱਖ ਰੁਪਇਆ ਰੇਟ ਹੈ ਇਹਦਾ 8,50,000 ਪ੍ਰਾਈਸ ਆ ਟਰੈਕਟਰ ਦਾ ਏਅਰ ਕਲੀਨਰ ਆ ਜਿਹੜਾ ਇਹਦੇ 'ਚ ਓਇਲ ਬਾਥ ਆ ਸ਼ਾਇਦ ਮੇਰੇ ਖਿਆਲ ਨਾਲ ਦੇਖ ਲਓ